किसानां नूं हर कदम ते मुश्किलां दा सामना करना पैंदा है। जदों किसान फसल नूं बीजण लई मेहनत करदा है तां उदों उस दे राह विच कई सरकारी बाबू रोड़ा बन जांदे ने। जदों फसल उगाउण समें पाणी दी जरूरत पैंदी है तां बिजली विभाग वल्लों समें सिर बिजली सप्लाई नहीं दित्ती जांदी। जदों फसल पक जांदी है तां पूरा मुल नहीं मिलदा ते कई वार तां रब दी मेहर नहीं हुंदी। जदों मीह नहीं पैंदा तां किसानां दीआं फसलां सुक जांदीआं ने। अपने दुखड़े सुनाउंदे होए किसानां ने पत्रकारां नूं कहा, असीं फसल नूं बीज के पाल पोस लैंदे हां अते पक्कण तों बाद मंडियां विच लिआउण दा समां जदों आउंदा है तां इक वार किसानां दे चेहरे ते रौनक जिही आ जांदी है, पर कई वार सरकारां अते कुदरत नूं किसानां दे चेहरियां ते आई रौनक चंगी नहीं लगदी। कई वार बरसात इन्नी ज़्यादा हो जाती है कि पक्कियां हुई फसलां बरसाती पानी दे विच डुब के खराब हो जांदियां ने अते कई वार गड़ेमारी होने दे कारण किसानां दे पल्ले कुछ नहीं पैंदा, जिस कारण कई वार किसानां नूं खुदकुशी दा रस्ता अपनाउणा पैंदा है। जेकर गल प्रशासन दी करिए तां SDM सिमरप्रीत कौर ने भी हर वार दी तरह रटिया रटाया जवाब दिता कि गिरदावरी करवा के अगे भेज देवांगे ते नुकसान दे हिसाब नाल मुआवजा दे दिता जाएगा। मेरा नाम ददार सिंह जी। ददार सिंह, जदों किसान फसल उगाउंदा सुन की मुश्किलां दा सामना करना पैंदा? जदों असीं खेती दी फसल शुरू करदे हां जी, उस टाइम ते सानूं बरसात दी लोड़ हुंदी है जीरी लाउंदे समय, पर उस समय सानूं कुदरत मार पा जांदी है, सानूं पानी नहीं मिलदा हैगा। पर जदों साडी फसल किसान तैयार कर लैंदा तां वढ़ण दे समय कुदरती आफतां आउंदियां ने, पानी बरसात ज़्यादा पै जांदी ते गड़े पैण करके साडा नुकसान फसल दा बहुत ज़्यादा हो जांदा है। इस करके सानूं सरकारां दा नाल मारे रहियां ने ते उहदे नाल नाल सानूं कुदरत भी बहुत वड्डी मार पै जांदी है। पर किसान मेहनत करके जो फसल उगाउंदा उस दा फायदा किसान नूं नहीं हुंदा हैगा, उस दा फायदा वड्डे घराणियां नूं हुंदा, जिवें अडानी बानी होणी उस दा फायदा उठाउंदे ने। इस करके किसान नूं अपने मार झलणी पैंदी है ते उस नूं आत्महत्या तों बिना होर कुछ कोई राह नहीं लभदा। आखिर विच उस नूं आत्महत्या करके उस दा परिवार बाद दे विच रुल जांदा है ते उस दे पल्ले कुछ नहीं रहिंदा हैगा। धन सिंह जी, धन सिंह, किन्नी क मुसीबतां दा जिहड़ा सामना करना पैंदा तुहानूं? जिहड़ा किसान आ जी, किसान तां जित्थों फसल उगाउंदा है उत्थे ही मुसीबतां शुरू ने। कुछ तां सरकारां मारदियां ने, सरकारां नूं कोई सोच फिकर नहीं किसान दी, चाहे औखा है चाहे सकाला है, चाहे सरकार किसी भी पार्टी दी आ जाए, कोई भी पार्टी आ जाए, कांग्रसी अकाली BJP जो मर्जी है, अपना आम आदमी पार्टी किसी दी आ जाए, किसान बारे कोई सोचदा नहीं हैगा। बाकी ये तो जिहड़ी सरकारां दा किसानां दी जिहड़ी वैरी हैगियां ने, बाकी जिहड़ा कुदरती आफतां ने वो भी सब तो वड्डा किसानां नूं मार पैंदी है। जिवें कि ऐतकी ला लो सुक्कियां फसलां बीजियां दियां नेहरियां कारण बहुत खराब होईयां, वो भी डबल खर्चे पै रहे ने, आ हुण वो बीजी हुई ला रहा कुछ तो वह आ गया। बाकी तो जिहड़ी सरकार दे नाकामी है उहदे कारण सानूं बीजियां हुईयां दुबारियां दुबारों जीरियां विच लाउणियां पै रहियां ने। आ तुहाडे सामने है सारा, असीं दुबारों ला रहे हां। लाइट आ जांदी, सरकार लाइट दिंदी तां वी असीं कुछ ना कुछ होंदे, हुण सानूं डबल खर्चे पै गए। ਜਿਵੇਂ ਬਰਸਾਤਾਂ ਆਉਂਦੀਆਂ ਨੇ ਜਾਂ ਨੇਰੀ ਝੱਖੜ ਝੁੱਲੇ ਆਉਂਦੇ ਨੇ, ਉਹਦੇ ਨਾਲ ਕਿੰਨਾ ਕੁ ਨੁਕਸਾਨ ਹੁੰਦਾ ਫਸਲਾਂ? ਉਹਦੇ ਨਾਲ ਹੀ ਬਹੁਤ ਵੱਡਾ ਨੁਕਸਾਨ ਹੋ ਜਾਂਦਾ, ਜਦੋਂ ਨਾਲ ਦੇ ਖੰਭੇ ਟੁੱਟ ਜਾਂਦੇ ਨੇ ਅਤੇ ਹੋਰ ਆ ਜਿਹੜੀਆਂ ਫਸਲਾਂ ਖੜੀਆਂ ਫਸਲਾਂ ਸੁੱਕ ਜਾਂਦੀਆਂ ਨੇ। ਜਦੋਂ ਨੂੰ ਉਹ ਕੁਛ ਟਾਈਮ 'ਚ ਆਪਣਾ ਖੰਭੇ ਜਾਂ ਲਾਈਨਾਂ ਖੜੀਆਂ ਹੁੰਦੀਆਂ ਨੇ, ਕਿਉਂਕਿ ਬਿਜਲੀ ਬੋਰਡ ਦੇ ਵਿੱਚ ਮੁਲਾਜ਼ਮ ਬਹੁਤ ਘੱਟ ਨੇ, ਉਹਦੇ ਕਰਕੇ ਸਾਰੀਆਂ ਲਾਈਨਾਂ ਖੜੀਆਂ ਕਰਨ ਨੂੰ ਬਹੁਤ ਵੱਡਾ ਟਾਈਮ ਲੱਗਦਾ ਹੈ। ਲੱਗਦਾ ਵੀ ਇਹ ਲੋਕ ਨਾਲ ਲੱਗ ਕੇ ਮਾੜਾ ਮੋਟਾ ਕਰਾ ਲੈਂਦੇ ਨੇ, ਨਹੀਂ ਸਰਕਾਰਾਂ ਕਣੀਓ ਤਾਂ ਫੇਲ ਹੈ ਸਾਰਾ ਕੁਛ। ਕੋਈ ਝਾੜ ਵਗੈਰਾ ਜੀ ਫਰਕ ਪੈਂਦਾ? ਝਾੜ ਵਗੈਰਾ ਜੀ ਇਹ ਕਿੱਥੇ ਰਲੂ, ਜਿਹੜੀ ਆਹ ਹੋਣਾ ਲੱਗ ਰਹੀ ਹੈ ਇਹ ਗਾਹਾਂ ਫਿਰ ਜਾ ਕੇ ਅੱਡੋ ਅੱਡੇ ਨੇ ਪੱਕਣਾ ਹੈ, ਉੱਥੇ ਜਾ ਕੇ ਕਹਿਣਗੇ ਕਾਲਾ ਦਾਣਾ ਜੀ ਇਹ ਆਪ ਆ ਹੈ, ਉਹ ਅੱਧ ਮੁੱਲੇ ਖਰੀਦੀ ਜਾਣੇ ਆ, ਕਿਸਾਨ ਦੇ ਪੱਲੇ ਕੁਛ ਨਹੀਂ ਹੈਗਾ। ਇਹਦਾ ਲਾਹਾ ਜੀ ਵੱਡੇ ਕੋਪਰੇਟ ਘਰਾਣਾ ਨੂੰ ਹੀ ਮਿਲਦਾ ਹੈ, ਆਮ ਕਿਸਾਨ ਨੂੰ ਇਹਦੇ ਵਿੱਚ ਕੋਈ ਲਾਹਾ ਨਹੀਂ ਮਿਲਦਾ। ਕਿਸਾਨ ਦਾ ਸਮਾਜ ਮਗਰ ਮੂਹਰੇ ਪੱਕਦਿਆਂ ਕਾਟੇ ਲੱਗਦੇ ਇਸ ਚੀਜ਼ ਦੀ। ਹਾਂ ਵੱਜਾ ਬਸ ਇਹਨਾਂ ਨੂੰ ਵੱਡੇ ਘਰਾਂ ਨੂੰ ਜਿਹੜੇ ਵੱਡੇ ਵੱਡੇ ਨੇ ਬਣਾ ਰੱਖੇ ਗੋਦਾਮ, ਇਹਨਾਂ ਨੂੰ ਇਹ ਫਾਇਦਾ ਹੈ। ਕੋਈ ਮੁਆਵਜ਼ਾ ਮਿਲਦਾ ਸਰਕਾਰਾਂ ਵੱਲੋਂ? ਸਰਕਾਰ ਵੱਲੋਂ ਕੋਈ ਮੁਆਵਜ਼ਾ ਨਹੀਂ ਮਿਲਦਾ, ਕਿਸਾਨ ਸਿਰਫ ਆਪਦੇ ਆਪ ਕਰਜ਼ਾਈ ਹੋਵੇ ਚਾਹੇ ਕੁਛ ਹੋਵੇ, ਉਹ ਸਰਕਾਰਾਂ ਨੂੰ ਇਹਦੇ ਤੱਕ ਕੋਈ ਲੈਣਾ ਦੇਣਾ ਨਹੀਂ ਹੈਗਾ। ਸਰਕਾਰਾਂ ਨੇ ਬਹੁਤ ਵੱਡੀ ਮਾਰ ਹੀ ਪਾਈ ਹੈ ਕਿਸਾਨਾਂ ਨੂੰ। ਕੀ ਨਾਮ ਆ ਤੁਹਾਡਾ? ਹਰਚਰਨ ਸਿੰਘ ਜੀ। ਹਰਚਰਨ ਸਿੰਘ ਜੀ, ਤੁਹਾਨੂੰ ਕੁਦਰਤ ਤੋਂ ਜ਼ਿਆਦਾ ਮਾਰ ਪੈਂਦੀ ਹੈ ਜਾਂ ਸਰਕਾਰਾਂ ਤੋਂ ਮਾਰ ਪੈਂਦੀ ਹੈਗੀ? ਸਾਨੂੰ ਦੋਵੇਂ ਤਰ੍ਹਾਂ ਤੋਂ ਮਾਰ ਹੋ ਰਹੀ ਹੈ ਜੀ, ਸਰਕਾਰ ਤੋਂ ਵੀ ਹੋ ਰਹੀ ਆ, ਕੁਦਰਤ ਤੋਂ ਵੀ ਹੋ ਰਹੀ ਆ।
ਜਦੋਂ ਅਸੀਂ ਅਸੀਂ ਸੁੱਕੀਆਂ ਜੀਰੀਆਂ ਬੀਜੀਆਂ ਵੀ ਚਲੋ ਕੁਛ ਫਾਇਦਾ ਕਰੀਏ ਵੀ ਪਤਾਲ ਦਾ ਪਾਣੀ ਆ ਜੋ ਬਚੇ ਕੁਛ ਸਭ ਨੂੰ ਖੁਸ਼ਹਾਲੀ ਰਹੇ ਉਹ ਵੀ ਅਸੀਂ ਇਹ ਗੱਲ ਦੇ ਸੋਚਦੇ ਹੋਏ ਸਰਕਾਰਾਂ ਸਾਡੀਆਂ ਉਦੋਂ ਬੈਰੀ ਹੋ ਗਈਆਂ ਸਾਨੂੰ ਨਾ ਤਾਂ ਲਾਈਟ ਦਿੰਦੇ ਨੇ ਜੇ ਝੱਖੜ ਝੋਲੇ ਆਉਂਦੇ ਨੇ ਉਹ ਸਾਡੀਆਂ ਲੈਣਾਂ ਸਿੱਟ ਜਾਂਦੇ ਫਿਰ ਅਸੀਂ ਕਿਸਾਨ ਆਪ ਤੁਰਦਾ ਨਾਲ ਜਾ ਕੇ ਕਰਾਉਂਦੇ ਨੇ ਇਹਨਾਂ ਦਾ ਮੁਲਾਜ਼ਮ ਕੋਈ ਨਹੀਂ ਤੁਰਦਾ ਸਾਡੇ ਨਾਲ ਅਸੀਂ ਕਰੀ ਇਹਨੇ ਸਾਨੂੰ ਕੁਦਰਤ ਦੀ ਬਿਮਾਰ ਹੈ ਅਤੇ ਸਾਨੂੰ ਭਾਈ ਇਹਨਾਂ ਦੀ ਬਿਮਾਰ ਸਰਕਾਰਾਂ ਦੀ ਸਾਨੂੰ ਉਦੋਂ ਜ਼ਿਆਦਾ ਮਾਰ ਹੋ ਰਹੀ ਹੈ ਮਾਰ ਇਹ ਹੈ ਹੁਣ ਅਸੀਂ ਨੇ ਬੀਜਿਆਂ 'ਤੇ ਆ ਵੀ ਚੱਲ ਉਹ ਕਰੀਏ ਉਹ ਸਾਡੇ ਲਾਈਟ ਦੇ ਕਾਰਨ ਸਾਡੀਆਂ ਜੀਰੀਆਂ ਫੁੱਕ ਗਈਆਂ ਹਨੇਰੀਆਂ ਆਉਂਦੀਆਂ ਨੇ ਪੱਤੇ ਜਾਲ 'ਤੇ ਸਾਰੀ ਫਸਲ ਸਾਡੀ ਮੱਚ ਗਿਆ ਦੁਬਾਰੇ ਫਿਰਦਿਆਂ ਹੁਣ ਢੂੰਡਦੇ ਨਾਲੇ ਦਿਹਾੜੀਆਂ ਦਿੰਦਿਆਂ ਸਾਰਾ ਕਿਸਾਨ ਸਾਰਾ ਥੱਲੇ ਆ ਹੁਣ ਇਸ ਕੰਮ ਦੇ ਵਿੱਚ ਕੁਛ ਨਹੀਂ ਕਿਸਾਨ ਦੇ ਪੱਲੇ ਪੈ ਰਿਹਾ ਔਰ ਜਿਹੜੀਆਂ ਆਪਣੀ ਝੱਖੜ ਝੋਲੇ ਆਉਂਦੇ ਨੇ ਜਦੋਂ ਸਾਨੂੰ ਲੋੜ ਹੁੰਦੀ ਹੈ ਉਦੋਂ ਮੀਂਹ ਪੈਂਦਾ ਨਹੀਂ ਹੈਗਾ ਉਦੋਂ ਬਾਅਦ ਪੈਂਦਾ ਸਾਡੇ ਡੁਬੋ ਕੇ ਊਂ ਮਾਰ ਦਿੰਦਾ ਅਸੀਂ ਕੀ ਕਰੀਏ ਅਸੀਂ ਬਹੁਤ ਹੀ ਨੁਕਸਾਨ ਚੱਲ ਰਹੇ ਹਾਂ ਔਰ ਸਰਕਾਰਾਂ ਨੂੰ ਸੁਣਨਾ ਚਾਹੀਦਾ ਵੀ ਭਾਈ ਇੰਨਾ ਕਿਸਾਨ ਤੰਗ ਹੋ ਰਿਹਾ ਵੀ ਅਸੀਂ ਇਹਨਾਂ ਨੂੰ ਕੁਛ ਨਾ ਕੁਛ ਭਾਅ ਵੀ ਦੇਈਏ ਅਤੇ ਬਾਕੀ ਅਸੀਂ ਲਾਈਟਾਂ ਦਾ ਜਿਹੜਾ ਪ੍ਰਬੰਧ ਹੈ ਉਹ ਸਾਡੀਆਂ 8 ਘੰਟੇ ਜੇ ਉਹ ਲਾਈਟ ਦੇਣੀ ਹੈ 92 ਦੇਵੇ ਕੱਲ੍ਹ ਲਾ ਲਓ ਤੁਸੀਂ ਕੱਲ੍ਹ ਤੋਂ ਕਈ ਦਿਨਾਂ ਦੀਆਂ ਗੱਲਾਂ ਹੋ ਰਹੀਆਂ ਨੇ ਉਦੋਂ ਵੀ ਸਾਨੂੰ 4-4 ਘੰਟੇ ਲਾਈਟ ਦੇ ਰਹੇ ਨੇ ਜਦ ਕੱਲ੍ਹ ਕਿਸਾਨ ਇਕੱਠੇ ਹੋ ਕੇ ਸਾਰੇ ਗਏ ਹਾਂ ਅਸੀਂ ਜਿੱਥੇ ਬੰਦੀਆਂ ਇਕੱਠੀਆਂ ਹੋਈਆਂ ਨੇ ਜਾ ਕੇ ਗਰਿੱਡ ਦੇ ਵਿੱਚ ਕਿਹਾ ਵੀ ਭਾਈ ਅਸੀਂ ਸਾਡੇ ਤੋਂ ਕੀ ਬੁਰਾ ਹੋ ਗਿਆ ਤੁਸੀਂ ਸਾਨੂੰ ਲਾਈਟ ਕਿਉਂ ਨਹੀਂ ਦੇ ਰਹੇ ਕਿਉਂ ਮਾਰ ਰਹੇ ਹੋ ਅਸੀਂ ਤੁਹਾਨੂੰ ਦੇਖ ਅੰਨ ਉਗਾ ਕੇ ਤੁਹਾਨੂੰ ਛਕਾਉਣ ਵਾਲੀ ਗੱਲ ਹੈ ਸਾਡੀ ਪ੍ਰਸ਼ਾਦਾ ਵੀ ਭਾਈ ਹੱਥ ਬੰਨ ਕੇ ਬੇਨਤੀ ਆ ਸਾਨੂੰ ਇੰਨਾ ਨਾ ਮਾਰ ਪਾਓ ਤੁਸੀਂ ਲਾਈਟ ਜਿਹੜੀ 92 ਆ ਸਾਨੂੰ 92 ਤਾਂ ਦਿਓ ਤੁਸੀਂ ਆਹ ਨਾ ਕਰੋ ਵੀ ਘੰਟਾ ਛੱਡਤੀ 2 ਘੰਟੇ ਬੰਦ ਕਰ ਲਈ ਅਸੀਂ ਇੰਨਾ ਬਹੁਤ ਹੀ ਇਹਨਾਂ ਨੂੰ ਹੱਥ ਬੰਨੇ ਅਤੇ ਕੱਲ੍ਹ SDO ਸਾਹਿਬ ਨੂੰ ਐਕਸ਼ਨ ਸਾਹਿਬ ਨੂੰ ਇਹਨਾਂ ਨੂੰ ਬੇਨਤੀ ਕੀਤੀ ਤੀ ਰਾਜਾ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹਨਾਂ 'ਤੇ ਮਾੜਾ ਮੋਟਾ ਕੰਟਰੋਲ ਦੇਣ ਜਦੋਂ ਕੋਈ ਆਫਤ ਪੈਂਦੀ ਹੈ ਜਦੋਂ ਤੁਹਾਡੀਆਂ ਫਸਲਾਂ ਪੱਕ ਜਾਂਦੀਆਂ ਨੇ ਤਾਂ ਉਦੋਂ ਫਿਰ ਕੀ ਤੁਹਾਡੇ ਗੁਜ਼ਾਰਾ ਕੀ ਹੁੰਦਾ ਤੁਹਾਡਾ ਸਾਡਾ ਗੁਜ਼ਾਰਾ ਕੀ ਹੋਣਾ ਜੀ ਬਸ ਅਸੀਂ ਐਸੇ ਲੋੜ ਆ ਕੋਈ ਕਿਵੇਂ ਗਰੀਬੀ ਕੱਟਦਾ ਕੋਈ ਕਿਵੇਂ ਕੱਟਦਾ ਗਰੀਬੀ ਜਦੋਂ ਹੁਣ ਮਾਰ ਪੈ ਗਈ ਉਹਦੇ ਵਿੱਚ ਕੁਛ ਬਣਦਾ ਹੈ ਨਹੀਂ ਕੋਈ ਨਫੇਦਾਰੀ ਤਾਂ ਖਤਮ ਹੋ ਜਾਂਦੀ ਹੈ ਸਾਰੀ ਫਿਰ ਆਪਦਾ ਜਦੋਂ ਗੜੇਬਾਰੀ ਹੁੰਦੀ ਹੈ ਹਨੇਰੀ ਬੋਲੇ ਆਉਂਦੇ ਨੇ ਡੁੱਬ ਕੇ ਫਸਲ ਮਰਦੀ ਹੈ ਉਦੋਂ ਕਿਸਾਨ ਨੂੰ ਆ ਜਾਂਦਾ ਵੀ ਅਸੀਂ ਆਪਦੀ ਆਤਮ ਹੱਤਿਆ ਕਰ ਲਈਏ ਵੀ ਖਤਮ ਹੋ ਜਾਈਏ ਵੀ ਇਹਦੇ ਉੱਪਰ ਦੀ ਸਾਡੇ ਕੋਈ ਨਹੀਂ ਸਾਡੇ ਦੋਵੇਂ ਤਰ੍ਹਾਂ ਬੈਰੀ ਵਾਲੀ ਗੱਲ ਹੋ ਗਈ ਸਾਡੇ ਨਾਲ ਕੋਈ ਮੁਆਵਜ਼ਾ ਨਹੀਂ ਮਿਲਦਾ ਸਰਕਾਰ ਸਾਨੂੰ ਕੋਈ ਮੁਆਵਜ਼ਾ ਨਹੀਂ ਮਿਲਦਾ ਕੁਛ ਨਹੀਂ ਮਿਲਦਾ ਅਸੀਂ ਜਿਹੇ ਜਿਹੇ ਹੈਗਾ ਉਹੀ ਜੀ ਰਹਿੰਦੇ ਹਾਂ ਕੀ ਮੁਸੀਬਤਾਂ ਕੀ ਝੱਲਣੀ ਪੈਂਦੀ ਮੁਸੀਬਤਾਂ ਸਾਨੂੰ ਆਹੀ ਮਾਰ ਪੈਂਦੀ ਹੈ ਜਦੋਂ ਪਾਣੀ ਆ ਜਾਂਦਾ ਉਦੋਂ ਸਾਡੀਆਂ ਫਸਲਾਂ ਮਰ ਜਾਂਦੀਆਂ ਨੇ ਸਾਨੂੰ ਕੋਈ ਮੁਆਵਜ਼ਾ ਨਹੀਂ ਮਿਲਦਾ ਕਹਿੰਦੀਆਂ ਨੇ ਸਰਕਾਰਾਂ ਅਸੀਂ ਮੁਆਵਜ਼ਾ ਦੇਵਾਂਗੇ ਦਿੰਦਾ ਕੋਈ ਹੈ ਨਹੀਂ ਗਾ ਬਾਕੀ ਤੇਰਾ ਹੋਰ ਲਾਈਟ ਦਾ ਲਾ ਲੈ ਇਹ ਲਾਈਟ ਨਹੀਂ ਦੇ ਰਹੇ ਇਹਨਾਂ ਬਿਨਾਂ ਅਸੀਂ ਫੇਰ ਤੰਗ ਹੋ ਰਹੇ ਹਾਂ ਹੁਣ ਤੂੰ ਐਂ ਲਾ ਲਓ ਜੀ ਸਾਡਾ ਵਾਹਣ ਦੇਖੋ ਤੁਹਾਡੇ ਸਾਹਮਣੇ ਖੜ੍ਹੇ ਹਾਂ ਇਹਦੇ ਵਿੱਚ ਕਿਹੜਾ ਪਾਣੀ ਆ ਸਾਰੀਆਂ ਪੈੜਾਂ ਦਿਖ ਰਹੀਆਂ ਨੇ ਐਂ ਜੀਰੀ ਲਵਾ ਰਹੇ ਹਾਂ ਦਿਹਾੜੀ ਲਿਆ ਕੇ ਗੁਰਤੇਜ ਸਿੰਘ ਜੀ ਗੁਰਤੇਜ ਜੀ ਜਿਵੇਂ ਤੁਸੀਂ ਖੇਤਾਂ 'ਚ ਕੰਮ ਕਰ ਰਹੇ ਹੋ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ ਅਨਾਜ ਉਗਾਉਣ ਲਈ ਬਹੁਤ ਕਰਨੀ ਪੈਂਦੀ ਹੈ ਜਦੋਂ ਦੇਖੋ ਜੀਰੀ ਲਾਉਂਦੇ ਹਾਂ ਅਸੀਂ ਪਾਣੀ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ ਉਦੋਂ ਜੇ ਮੀਂਹ ਪੈ ਜੇ ਤਾਂ ਬਾਲੀ ਵਧੀਆ ਗੱਲ ਹੈ ਜੇ ਕੁਦਰਤੀ ਆਫਤ ਆ ਜਾਂਦੇ ਨੇ ਜਿਵੇਂ ਐਤਕੀ ਮੀਂਹ ਦੀ ਕੋਈ ਬੂੰਦ ਪਈ ਨਹੀਂ ਹੈਗੀ ਸਾਨੂੰ ਬਹੁਤ ਦਿੱਕਤ ਆ ਰਹੀ ਹੈ ਪਾਣੀ ਨਹੀਂ ਮਿਲਦਾ ਪੂਰਾ ਜੀਰੀ ਨੂੰ ਜੀਰੀ ਦੇ ਵਿੱਚੋਂ ਪੇਡੇ ਸੁੱਕੀ ਜਾਂਦੇ ਨੇ ਵਿੱਚ ਲਵਾਉਣੇ ਦਿਹਾੜੀ ਦੇ ਲਾ ਕੇ ਬਹੁਤ ਖਰਚਾ ਆ ਜਾਂਦਾ ਜੀ ਪਹਿਲਾਂ 4-5 ਹਜ਼ਾਰ ਰੁਪਇਆ ਪਹਿਲਾਂ ਦਿੰਦੇ ਹਾਂ ਅਤੇ ਉਦੋਂ ਬਾਅਦ ਦੇ ਵਿੱਚ ਫਿਰ 1000-2000 ਰੁਪਇਆ ਫਿਰ ਬਾਅਦ 'ਚ ਲੱਗ ਜਾਂਦਾ 6-7 ਹਜ਼ਾਰ ਰੁਪਇਆ ਖਰਚਾ ਆ ਜਾਂਦਾ ਸਾਡਾ ਅਤੇ ਬਾਕੀ ਉਹ ਫਸਲ ਚੱਲਦੀ ਨਹੀਂ ਹੈਗੀ ਸਹੀ ਢੰਗ ਨਾਲ ਮੀਂਹ ਤੋਂ ਬਿਨਾਂ ਜੇ ਮੀਂਹ ਪਊਗਾ ਤਾਂ ਉਹ ਸਹੀ ਢੰਗ ਨਾਲ ਚੱਲੂ ਫਸਲ ਤਾਂ ਉਹਦੇ ਉੱਤੇ ਖਾਦਾਂ ਦਾ ਖਰਚਾ ਵੀ ਵੱਧ ਵੱਧ ਜਾਂਦਾ ਹੈਗਾ ਜਦੋਂ ਫਸਲ ਪੱਕਦੀ ਉਦੋਂ ਨੁਕਸਾਨ ਵੀ ਹੁੰਦਾ ਉਦੋਂ ਜੀ ਉਦੋਂ ਕੁਦਰਤ ਦੂਜੇ ਲੋਟ ਹੋ ਜਾਂਦੇ ਜੀ ਉਦੋਂ ਮੀਂਹ ਪਾਉਣ ਲੱਗ ਜਾਂਦਾ ਉਦੋਂ ਸਾਨੂੰ ਕਈ ਵਾਰੀ ਮੀਂਹ ਪੈਂਦੇ 'ਚ ਵੱਢਣੀ ਪੈਂਦੀ ਹੈ ਗਾਹਾਂ ਉਹ ਗਿੱਲੀ ਵਗ ਜਾਂਦੀ ਹੈ ਫਿਰ ਉੱਥੇ ਗਾਹਾਂ ਵਪਾਰੀ ਨੁਕਤਾਚੀਨੀਆਂ ਕਰਦੇ ਨੇਗੇ ਉਹ ਚੀਜ਼ ਦਾ ਸਾਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈਗੀ ਜਦੋਂ ਕਿਸਾਨ ਅਨਾਜ ਪੈਦਾ ਕਰਦਾ ਫਿਰ ਇਹਦਾ ਫਾਇਦਾ ਕਿਹਨੂੰ ਹੁੰਦਾ ਫਾਇਦਾ ਤਾਂ ਜੀ ਹੁਣ ਦੇਖੋ ਜਦੋਂ ਕੋਈ ਮੀਂਹ ਪੈਂਦਾ ਹੈਗਾ ਉਹ 'ਚ ਮਾੜਾ ਮੋਟਾ ਗਿੱਲਾ ਦਾਣਾ ਵਗ ਜਾਂਦਾ ਉਹ ਮੰਨ ਲਓ ਜੇ 1% ਦਾ ਨੁਕਸਾਨ ਆ ਉਹ 50% ਘਟਾ ਕੇ ਲੈਂਦੇ ਨੇ ਚੀਜ਼ ਨੂੰ ਵੱਡੇ ਲੋਕ ਨੇ ਜਿਹੜੇ ਵਪਾਰੀ ਨੇ ਉਹ 50% ਘਟਾ ਨੁਕਸਾਨ ਤਾਂ 1% ਹੋਊ ਪਰ ਉਹ 50% ਉਹਨੂੰ ਥੱਲੇ ਨੀਚੇ ਡੇਕ ਕੇ ਲੈ ਲੈਂਦੇ ਨੇ ਇਹ ਤਾਂ ਫਾਇਦਾ ਉਹਨਾਂ ਨੂੰ ਹੈ ਸਾਨੂੰ ਤਾਂ ਕੋਈ ਫਾਇਦਾ ਨਹੀਂ ਐਡਾ ਮੁਆਵਜ਼ਾ ਮਿਲਦਾ ਸਰਕਾਰ ਨੂੰ ਕੁਛ ਨਹੀਂ ਮਿਲਦਾ ਜੀ ਕੋਈ ਮੁਆਵਜ਼ਾ ਨਹੀਂ ਮਿਲਦਾ ਅਸੀਂ ਤਾਂ ਬਸ ਇੱਥੇ ਖੇਤਾਂ 'ਚ ਰਹਿੰਦੇ ਹਾਂਗੇ ਨਾ ਸਾਨੂੰ ਕਦੇ ਅੱਜ ਤੱਕ ਮਿਲਿਆ ਕੋਈ ਪਿਛਲੀ ਵਾਰੀ ਸਾਡੇ 2-2.5 ਕਿੱਲੇ ਪਾਣੀ ਦੀ ਲਪੇਟ 'ਚ ਆ ਗਏ ਸੀਗੇ ਮਰ ਗਏ ਤੇਗੇ 1 ਰੁਪਈਆ ਨਹੀਂ ਮਿਲਿਆ ਜੀ ਕਿਸੇ ਨੇ ਆ ਕੇ ਵੀ ਨਹੀਂ ਉਰੇ ਚੈੱਕ ਵੀ ਨਹੀਂ ਕੀਤਾ ਕਿਸੇ ਨੇ ਆ ਕੇ ਵੋਟ ਹਰ ਵਾਰੀ ਪਾਉਂਦੇ ਸਰਕਾਰ ਵੋਟ ਤਾਂ ਜੀ ਪਾਉਂਦੇ ਹਾਂ ਹਰੇਕ ਸਰਕਾਰ ਨੂੰ ਪਾਉਂਦੇ ਪਰ ਵੋਟ ਤਾਂ ਜੀ ਫਿਰ ਦੇਖਾਂਗੇ ਹੁਣ ਕੀ ਬਣਦਾ ਹੈਗਾ ਹਾਂ ਬਾਰੇ ਲੋਕਾਂ ਦੇ ਕੀ ਵਿਚਾਰ ਨੇ ਜੀ ਹਾਲਾਤ ਹੋ ਰਹੇ ਨੇ ਜਿਹੇ ਜੇ ਵੀ ਕੀ ਬਣੂਗਾ ਕਿਵੇਂ ਮਾਹੌਲ ਬਣੂ ਲੋਕਾਂ ਦਾ ਪਹਿਲਾਂ ਤਾਂ ਆਈ ਵਾਰ ਵੋਟ ਪਾਉਣੀ ਆ ਕਿਸੇ ਹਰੇਕ ਪਾਰਟੀ ਨੂੰ ਕਿਸੇ ਨਾ ਕਿਸੇ ਨੂੰ ਜਿਹੜੀ ਕੋਈ ਵਧੀਆ ਲੱਗਦਾ ਉਹਨੂੰ ਵੋਟ ਪਾਉਂਦੇ ਆ ਐਤਕੀ ਕੀ ਮਨ ਕਰਦਾ ਐਤਕੀ ਦਾ ਜੀ ਮਨ ਕਰਦਾ ਵੀ ਜੀ ਨਹੀਂ ਕਰਦਾ ਵੋਟ ਪਾਉਣ ਨੂੰ ਮਨ ਹੈ ਨਹੀਂ
ਕਿਸਾਨਾਂ ਵੱਲੋਂ ਜਿਹੜਾ ਹੈ ਜੀ ਕਿਹਾ ਜਾ ਰਿਹਾ ਕਿ ਸਾਡੇ ਜਦੋਂ ਕੁਦਰਤੀ ਆਫਤਾਂ ਆਉਂਦੀਆਂ ਨੇ ਉਹਦੇ ਕਾਰਨ ਸਾਡੀ ਫਸਲ ਖਰਾਬ ਹੋ ਜਾਂਦੀ ਨੇ, ਮੁਆਵਜ਼ਾ ਵਗੈਰਾ ਨਹੀਂ ਮਿਲਦਾ ਹੈਗਾ ਕਿਸਾਨਾਂ ਨੂੰ? ਮੁਆਵਜ਼ਾ ਜੀ ਅਸੀਂ ਆਪਣੇ ਵੱਲੋਂ ਸਰਕਾਰ ਨੂੰ ਇਹਦੀ ਰਿਪੋਰਟ ਬਣਾ ਕੇ ਭੇਜ ਦਿੱਤੀ ਹੈ, ਜਦੋਂ ਵੀ ਮੁਆਵਜ਼ਾ ਆਏਗਾ ਅਸੀਂ ਉਸ ਹਿਸਾਬ ਨਾਲ ਲੋਕਾਂ ਨੂੰ ਵੰਡ ਦਿੰਦੇ ਹਾਂ। ਇਸ ਵਾਰ ਵੀ ਕਿਸਾਨਾਂ ਦੀ ਫਸਲ ਜਿਹੜੀ ਖਰਾਬ ਹੋਈ ਹੈ, ਕਿਹਾ ਜਾ ਰਿਹਾ ਕਿ ਪਾਣੀ ਦੀ ਕਮੀ ਕਾਰਨ ਫਸਲ ਖਰਾਬ ਹੋਈ? ਉਹਦੀ ਜੀ ਇੰਸਪੈਕਸ਼ਨ ਕਰਾ ਲੈਂਦੇ ਇੱਕ ਵਾਰੀ, ਜਿੰਨਾ ਵੀ ਜਿਸ ਹਿਸਾਬ ਨਾਲ ਖਰਾਬਾ ਹੋਏਗਾ ਜਦੋਂ ਸਪੈਸ਼ਲ ਗਰਦਾਰੀ ਦੇ ਆਰਡਰ ਹੋਣਗੇ ਆ, ਅਸੀਂ ਵੈਸੇ ਵੀ ਉਸ ਤੋਂ ਇਲਾਵਾ ਵੀ ਅਸੀਂ ਡਿਸ ਸਾਹਿਬ ਦੇ ਧਿਆਨ ਵਿੱਚ ਇਸ ਗੱਲ ਨੂੰ ਲਿਆ ਦਿੰਦਾ। ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ ਪੰਜਾਬ ਦੀ ਆਵਾਜ਼ ਅਜੀਤ ਨਿਊਜ਼ ਐਪ। ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ। ਫੇਸਬੁੱਕ ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਆਫੀਸ਼ੀਅਲ ਪੇਜ ਡੇਲੀ ਅਜੀਤ, ਤੇ ਹਾਂ ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ। ਇੰਨਾ ਹੀ ਨਹੀਂ, ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ ਫੇਸਬੁੱਕ ਪੇਜ ਅਜੀਤ ਸਮਾਚਾਰ ਹਿੰਦੀ। ਯੂਟਿਊਬ ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਅਜੀਤ ਦਾ ਆਫੀਸ਼ੀਅਲ ਯੂਟਿਊਬ ਚੈਨਲ ਅਜੀਤ ਵੈਬ ਟੀਵੀ। ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਤੇ ਇੰਸਟਾਗ੍ਰਾਮ ਦੇ ਉੱਤੇ ਵੀ ਉਪਲਬਧ ਹੈ। ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ ਡੇਲੀ ਅਜੀਤ, ਤੇ ਇੰਸਟਾਗ੍ਰਾਮ ਦੇ ਉੱਤੇ ਖਬਰਾਂ ਦੇ ਨਾਲ ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਆਫੀਸ਼ੀਅਲ ਚੈਨਲ ਡੇਲੀ ਅਜੀਤ। ਇੰਨਾ ਹੀ ਨਹੀਂ, ਅਜੀਤ ਦੇ ਵੀਡੀਓ ਹੁਣ ਤੁਸੀਂ ਐਪਲ ਟੀਵੀ ਦੇ ਉੱਤੇ ਵੀ ਵੇਖ ਸਕਦੇ ਹੋ, ਤੇ ਨਾਲ ਹੀ ਅਜੀਤ ਅਖਬਾਰ ਦਾ ਡਿਜੀਟਲ ਐਡੀਸ਼ਨ ਪੜ੍ਹਨ ਦੇ ਲਈ ਡਾਊਨਲੋਡ ਕਰੋ ਅਜੀਤ ਈ ਪੇਪਰ ਐਪ। ਤੁਹਾਡਾ ਆਪਣਾ ਭਰੋਸੇਯੋਗ ਚੈਨਲ, ਤੁਹਾਡੀ ਆਪਣੀ ਆਵਾਜ਼, ਪੰਜਾਬ ਦੀ ਆਵਾਜ਼ ਅਜੀਤ।